अस्सलाम वालेकुम, मैं डॉक्टर माहा अपने चैनल फूड और मेडिसिन ਦੇ ਨਾਲ ਅੱਜ ਦੀ ਵੀਡੀਓ ਹੈ ਚੀਆ ਸੀਡਸ ਔਰ ਕੋਲੇਸਟ੍ਰੋਲ ਦੇ ਬਾਰੇ 'ਚ। ਕੋਲੇਸਟ੍ਰੋਲ ਇੱਕ ਐਸੀ ਚੀਜ਼ ਹੈ ਜੋ ਖਾਸ ਤੌਰ 'ਤੇ ਉਹ ਸਭ ਲੋਕ ਜਿਨ੍ਹਾਂ ਨੂੰ ਡਾਇਬਟੀਜ਼ ਜਾਂ ਸ਼ੂਗਰ ਦਾ ਮਸਲਾ ਹੋਏ, ਬਲੱਡ ਪ੍ਰੈਸ਼ਰ ਹਾਈ ਹੋਏ ਅਤੇ ਕਿਸੇ ਨਾ ਕਿਸੇ ਸਟੇਜ 'ਤੇ ਜਾ ਕੇ ਉਹਨਾਂ ਦਾ ਜੋ ਕੋਲੇਸਟ੍ਰੋਲ ਲੈਵਲਸ ਨੇ ਉਹ ਹਾਈ ਹੋ ਜਾਂਦੇ ਨੇ। ਕੋਲੇਸਟ੍ਰੋਲ ਲੈਵਲ ਜਿਹੜਾ ਵੇ ਇਹ ਸਭ ਤੋਂ ਪਹਿਲੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਦੋ ਤਰ੍ਹਾਂ ਦਾ ਹੁੰਦਾ ਹੈ। ਹਰ ਕੋਲੇਸਟ੍ਰੋਲ ਜਿਹੜਾ ਖਰਾਬ ਨਹੀਂ ਹੁੰਦਾ, ਸਾਨੂੰ ਜ਼ਰੂਰਤ ਹੁੰਦੀ ਹੈ, ਲੇਕਿਨ ਕਿਸ ਕੋਲੇਸਟ੍ਰੋਲ ਦੀ ਜ਼ਰੂਰਤ ਹੁੰਦੀ ਹੈ ਜੋ ਕਿ ਅੱਛਾ ਹੈ ਉਹ ਵੇ HDL, ਔਰ ਜੋ ਨੁਕਸਾਨਦੇਹ ਹੁੰਦਾ ਉਹ ਹੁੰਦਾ LDL। ਔਰ LDL ਹੁੰਦਾ ਲੋ ਡੈਂਸਿਟੀ ਲਿਪੋਪ੍ਰੋਟੀਨਸ, HDL ਹੁੰਦਾ ਹਾਈ ਡੈਂਸਿਟੀ ਲਿਪੋਪ੍ਰੋਟੀਨਸ। ਔਰ HDL ਜਿਹੜਾ ਵੇ ਸਾਡੀ ਹਾਰਟ ਹੈਲਥ ਵਾਸਤੇ, ਦਿਲ ਵਾਸਤੇ ਬਹੁਤ ਅੱਛਾ ਹੈ, ਜਦਕਿ LDL ਜਿਹੜਾ ਵੇ ਉਹ ਅੱਛਾ ਨਹੀਂ ਹੁੰਦਾ। ਔਰ ਉਹ ਕਿਉਂ ਨਹੀਂ ਹੁੰਦਾ? ਕਿਉਂਕਿ LDL ਜਿਹੜਾ ਵੇ ਉਹ ਕੀ ਹੁੰਦਾ ਕਿ ਜਿਹੜੀਆਂ ਖਾਸ ਤੌਰ 'ਤੇ ਜੋ ਸਾਡੀਆਂ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ ਉਹਦੇ ਵਿੱਚ ਆਹਿਸਤਾ ਆਹਿਸਤਾ ਜਿਹੜਾ ਵੇ ਉਹ ਥੋੜ੍ਹਾ ਥੋੜ੍ਹਾ ਕਰਕੇ ਜਮ੍ਹਾਂ ਹੁੰਦਾ ਰਹਿੰਦਾ ਹੈ। ਔਰ ਫਿਰ ਆਹਿਸਤਾ ਆਹਿਸਤਾ ਉਹਦੇ ਅੰਦਰ ਉਹਦੇ ਇੱਕ ਹੁੰਦੇ ਨੇ ਐਥਰੋਸਕਲੇਰੋਟਿਕ ਪਲਾਕਸ, ਉਹਨੂੰ ਅਸੀਂ ਆਖੀਦਾ, ਉਹ ਪਲਾਕਸ ਬਣ ਜਾਂਦੇ ਨੇ। ਉਹ ਕੀ ਕਰਦੇ ਨੇ ਕਿ ਉਹ ਜਿਹੜੀਆਂ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ ਉਹਨਾਂ ਨੂੰ ਤੰਗ ਕਰ ਦਿੰਦੇ ਨੇ। ਔਰ ਆਹਿਸਤਾ ਆਹਿਸਤਾ ਜੈਸੇ ਜੈਸੇ ਖੂਨ ਦੀ ਨਾਲੀ ਤੰਗ ਹੋਏਗੀ ਅਤੇ ਜਿਹੜੀ ਬਲੱਡ ਸਪਲਾਈ ਹੁੰਦੀ ਹੈ ਕਿਸੇ ਵੀ ਹਿੱਸੇ 'ਚ, ਬੇਸ਼ੱਕ ਉਹ ਦਿਲ ਹੋਏ ਜਾਂ ਦਿਮਾਗ ਹੋਏ ਜਾਂ ਜਿਸਮ ਦਾ ਕੋਈ ਹੋਰ ਹਿੱਸਾ ਹੋਏ, ਖੂਨ ਦੀ ਜਿਹੜੀ ਸਪਲਾਈ ਹੈ ਜਦੋਂ ਘੱਟ ਹੋ ਜਾਏਗੀ ਤਾਂ ਜਿਹੜੇ ਔਰਗਨਸ ਹੁੰਦੇ ਨੇ ਉਹਨਾਂ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਜੈਸੇ ਕਿ ਅਗਰ ਦਿਲ ਦੇ ਤਰਫ ਜੋ ਖੂਨ ਜਾ ਰਿਹਾ, ਅਗਰ ਉਹਨਾਂ ਨਾਲੀਆਂ ਦੇ ਵਿੱਚ ਬਲੋਕੇਜ ਹੋ ਗਿਆ, ਖੂਨ ਦੀ ਸਪਲਾਈ ਘੱਟ ਹੋ ਜਾਏਗੀ ਜਾਂ ਬੰਦ ਹੋਏਗੀ ਤਾਂ ਉਹਦੇ ਨਾਲ ਹਾਰਟ ਅਟੈਕ ਹੋ ਸਕਦਾ। ਜੋ ਦਿਮਾਗ ਦੀ ਤਰਫ ਜਾ ਰਹੀਆਂ ਨੇ ਨਾਲੀਆਂ, ਅਗਰ ਉਧਰ ਇਹ ਮਸਲਾ ਹੋਏਗਾ ਤਾਂ ਇੱਕ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਸਟ੍ਰੋਕ ਜਾਂ ਫਾਲਜ ਆਖੀਦਾ ਅਤੇ ਉਹ ਹੋ ਸਕਦਾ। ਇਸ ਲਈ ਇਹ ਕਿ ਸਾਨੂੰ ਹਰ ਉਹ ਚੀਜ਼ ਆਪਣੀ ਡਾਇਟ ਵਿੱਚ ਐਡ ਕਰਨੀ ਚਾਹੀਦੀ ਹੈ ਜਾਂ ਆਪਣੀ ਐਕਟੀਵਿਟੀ ਜ਼ਿਆਦਾ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਜੋ LDL ਕੋਲੇਸਟ੍ਰੋਲ ਹੈ ਉਹ ਸਾਡੇ ਜਿਸਮ ਦੇ ਵਿੱਚ, ਖਾਸ ਤੌਰ 'ਤੇ ਜੋ ਸਾਡੀਆਂ ਖੂਨ ਦੀਆਂ ਨਾਲੀਆਂ ਨੇ ਉਹਦੇ ਵਿੱਚ ਡਿਪੋਜ਼ਿਟ ਨਾ ਹੋ ਸਕੇ। ਔਰ ਇਸ ਲਈ ਇਹ ਕਿ ਚੀਆ ਸੀਡਸ ਜਿਹੜੇ ਨੇ ਉਹਨਾਂ ਦੇ ਵਿੱਚ ਇੱਕ ਚੀਜ਼ ਹੈ ਓਮੈਗਾ 3 ਫੈਟੀ ਐਸਿਡਸ ਹੁੰਦੇ ਨੇ, ਜਿਹਨੂੰ ਅਸੀਂ ਐਲਫਾ ਲਿਨੋਲੇਨਿਕ ਐਸਿਡ ਆਖੀਦਾ, ਉਹ ਬਹੁਤ ਜ਼ਿਆਦਾ ਹੁੰਦੇ ਨੇ। ਔਰ ਇਹ ਜਿਹੜੇ ਨੇ ਸਾਡੀ ਜੋ ਹਾਰਟ ਹੈਲਥ ਹੈ ਉਹਦੇ ਵਾਸਤੇ ਬਹੁਤ ਅੱਛਾ ਹੁੰਦਾ। ਇਹਦੇ ਇਲਾਵਾ ਜੋ ਚੀਆ ਸੀਡਸ ਹੁੰਦੇ ਨੇ ਉਹਨਾਂ 'ਚ ਹੁੰਦੇ ਨੇ ਫਾਈਬਰ ਹੁੰਦਾ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਚੀਆ ਸੀਡਸ 'ਤੇ, ਮੈਂ ਉਹਦਾ ਲਿੰਕ ਸ਼ੇਅਰ ਕਰ ਦਿਆਂਗੀ। ਮੈਂ ਬਹੁਤ ਡਿਟੇਲ ਵਿੱਚ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਜੋ ਫਾਈਬਰ ਹੈ, ਚੀਆ ਸੀਡਸ ਜੋ ਨੇ ਉਹ ਫਾਈਬਰ ਰਿਚ ਸੋਰਸ ਹੈ। ਉਹਦੇ ਫਾਈਬਰ ਬਹੁਤ ਜ਼ਿਆਦਾ ਹੈ। ਉਹਦੇ ਨਾਲ ਜਿਸ ਚੀਜ਼ ਵਿੱਚ ਫਾਈਬਰ ਹੋਏ ਉਹ ਨਾ ਸਿਰਫ ਇਹ ਕਿ ਸਾਨੂੰ ਵਜ਼ਨ ਘੱਟ ਕਰਨ ਵਿੱਚ ਹੈਲਪ ਕਰਦੀ ਹੈ, ਬਲਕਿ ਜੋ ਹਾਜ਼ਮਾ ਹੁੰਦਾ ਉਹਨੂੰ ਅੱਛਾ ਕਰਦੀ ਹੈ। ਆਂਤਾਂ ਦੀ ਜੋ ਹੈਲਥ ਹੁੰਦੀ ਹੈ ਉਹਨਾਂ ਨੂੰ ਵੀ ਅੱਛਾ ਕਰਦੀ ਹੈ। ਮਤਲਬ ਜੋ ਸਾਡੇ GIT ਜਾਂ ਇੰਟੈਸਟਨਲ ਸਿਸਟਮ ਹੁੰਦਾ ਉਹਦੀ ਹੈਲਥ ਅੱਛੀ ਕਰਦੀ ਹੈ। ਲੇਕਿਨ ਚੀਆ ਸੀਡਸ ਕੋਲੇਸਟ੍ਰੋਲ ਵਾਸਤੇ ਕੀ ਕਰਦੇ ਨੇ ਕਿ ਕੋਲੇਸਟ੍ਰੋਲ ਹੋਏ ਜਾਂ ਬਾਕੀ ਜਿਤਨੇ ਵੀ ਸਾਡੇ ਪ੍ਰੋਟੀਨਸ ਹੁੰਦੇ ਨੇ, ਕਾਰਬਸ ਹੁੰਦੇ ਨੇ, ਸਭ ਤੋਂ ਪਹਿਲੇ ਜਿਹੜੇ ਨੇ ਉਹ ਸਾਡੀਆਂ ਛੋਟੀ ਆਂਤ 'ਤੇ ਜਾਂਦੇ ਨੇ, ਮੈਦੇ ਤੋਂ ਬਾਅਦ ਛੋਟੀ ਆਂਤ 'ਤੇ ਜਾਂਦੇ ਨੇ ਔਰ ਉਧਰ ਹੀ ਹਰ ਚੀਜ਼ ਨੇ ਐਬਜ਼ੋਰਬ ਹੋਣਾ ਹੁੰਦਾ। ਔਰ ਉਧਰ ਹੀ ਜੋ ਪਿੱਤਾ ਹੁੰਦਾ ਹੈ ਉਹ ਬਾਇਲ ਸਾਲਟਸ ਔਰ ਬਾਇਲ ਐਸਿਡਸ ਜਿਹੜੇ ਨੇ ਉਹ ਰਿਲੀਜ਼ ਕਰਦਾ ਹੈ ਤਾਂ ਕਿ ਖਾਣਾ ਹਜ਼ਮ ਹੋ ਸਕੇ। ਹੁਣ ਇਹ ਜਿਹੜਾ ਕੋਲੇਸਟ੍ਰੋਲ ਹੁੰਦਾ ਹੈ ਔਰ ਜੋ ਬਾਇਲ ਸਾਲਟਸ ਹੁੰਦੇ ਨੇ, ਇਹ ਦੋਨੋਂ ਜਿਹੜੇ ਨੇ ਇਹਨਾਂ ਵਾਪਸ ਆਉਣਾ ਹੁੰਦਾ, ਵਾਪਸ ਜਿਸਮ ਵਿੱਚ ਆਉਂਦੇ ਨੇ ਉੱਥੋਂ ਐਬਜ਼ੋਰਬ ਹੋ ਕੇ। ਲੇਕਿਨ ਇਹ ਕਿ ਚੀਆ ਸੀਡਸ ਦੇ ਜੋ ਫਾਈਬਰ ਹੈ ਉਹ ਕੀ ਕਰਦਾ ਕਿ ਇੱਕ ਤਾਂ ਕੋਲੇਸਟ੍ਰੋਲ ਔਰ ਜਿਹੜੇ ਟ੍ਰਾਈਗਲਿਸਰਾਈਡਸ ਨੇ ਉਹਨਾਂ ਨੂੰ ਐਬਜ਼ੋਰਬ ਨਹੀਂ ਹੋਣ ਦਿੰਦਾ ਉੱਥੋਂ ਆਂਤਾਂ 'ਚੋਂ। ਉਹ ਕੀ ਕਰਦਾ ਕਿ ਅੱਗੇ ਉਹਨਾਂ ਨੂੰ ਜੋ ਵੇਸਟ ਹੁੰਦਾ ਉਹਦੇ ਨਾਲ ਤਾਂ ਕਿ ਉਹ ਨਿਕਲ ਜਾਣ, ਜਿਸਮ ਵਿੱਚੋਂ ਖਾਰਿਜ ਹੋ ਜਾਣ। ਦੂਸਰਾ ਕੀ ਹੁੰਦਾ ਕਿ ਜੋ ਬਾਇਲ ਸਾਲਟਸ ਹੁੰਦੇ ਨੇ ਉਹ ਉਹਨਾਂ ਨੂੰ ਵੀ ਖਾਰਿਜ ਕਰ ਦਿੰਦਾ, ਉਹਨਾਂ ਨੂੰ ਰੀਅਬਜ਼ੋਰਬ ਨਹੀਂ ਹੋਣ ਦਿੰਦਾ। ਅਤੇ ਉਹਦਾ ਰਿਜ਼ਲਟ ਕੀ ਹੋਏਗਾ ਕਿ ਜਦੋਂ ਉਹ ਪਿੱਛੇ ਘੱਟ ਹੋ ਜਾਏਗਾ ਉਹਨਾਂ ਦਾ ਲੈਵਲ ਗੋਲ ਬਲੈਡਰ ਵਿੱਚ, ਅਤੇ ਲਿਵਰ ਕੀ ਕਰੇਗਾ, ਜੋ ਕੋਲੇਸਟ੍ਰੋਲ ਹੋਏਗਾ ਉਹਦੇ ਤੋਂ ਬਾਇਲ ਸਾਲਟ ਜ਼ਿਆਦਾ ਬਣਾਏਗਾ। ਜਦੋਂ ਬਾਇਲ ਸਾਲਟ ਜ਼ਿਆਦਾ ਬਣਨ ਦੇ ਮਤਲਬ ਕੋਲੇਸਟ੍ਰੋਲ ਜਿਹੜਾ ਬਣਿਆ ਹੈ, ਜਿਹੜਾ ਆ ਰਿਹਾ ਜਿਗਰ ਦੇ ਅੰਦਰ, ਉਹ ਇਸਤੇਮਾਲ ਹੋਏਗਾ। ਅਤੇ ਜਦੋਂ ਇਸਤੇਮਾਲ ਹੋ ਜਾਏਗਾ ਤਾਂ ਜਿਗਰ ਵਿੱਚ ਜਾਂ ਕਿਸੇ ਹੋਰ ਜਗ੍ਹਾ 'ਤੇ ਉਹ ਜਮ੍ਹਾਂ ਨਹੀਂ ਹੋਏਗਾ, ਜੋ ਕਿ ਬਹੁਤ ਅੱਛੀ ਚੀਜ਼ ਹੈ। ਔਰ ਇਹੀ ਚੀਜ਼ ਹੁੰਦੀ ਹੈ ਕਿ ਸਾਨੂੰ ਐਕਟੀਵਿਟੀ ਵੀ ਜ਼ਿਆਦਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਇਹ ਕਿ ਚੀਆ ਸੀਡਸ ਜਿਹੜੇ ਨੇ ਉਹ ਕੋਲੇਸਟ੍ਰੋਲ ਜਿਹੜਾ ਵੇ ਔਰ ਟ੍ਰਾਈਗਲਿਸਰਾਈਡਸ ਉਹਨਾਂ ਨੂੰ ਘੱਟ ਕਰਨ ਵਿੱਚ ਬਹੁਤ ਹੈਲਪ ਕਰਦੇ ਨੇ। ਇਸ ਲਈ ਤੁਸੀਂ ਇਹਨੂੰ ਆਪਣੀ ਡਾਇਟ ਵਿੱਚ ਜ਼ਰੂਰ ਐਡ ਕਰੋ। ਔਰ ਅਗਰ ਕੋਈ ਸਵਾਲ ਹੈ ਤਾਂ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਮੇਰਾ ਈਮੇਲ ID ਹੈ ਡਿਸਕ੍ਰਿਪਸ਼ਨ ਬਾਕਸ ਵਿੱਚ, ਤੁਸੀਂ ਈਮੇਲ ਵੀ ਕਰ ਸਕਦੇ ਹੋ। ਔਰ ਬਸ ਮਿਲਦੇ ਆਪਣੀ ਅਗਲੀ ਵੀਡੀਓ 'ਚ, ਇੰਸ਼ਾ ਅੱਲਾਹ ਤਾਲਾ।